ਸੋ ਵੈਲਕਮ ਬੈਕ ਗਾਇਸ, ਕੀ ਹਾਲ ਚਾਲ, ਸਭ ਦਾ ਫੁੱਲ ਸਾਰੇ ਵਧੀਆ ਹੋਵੋਗੇ। ਕੋਕ ਸਟੂਡੀਓ ਸੀਜ਼ਨ 14 ਤੋਂ ਝੂਮ, ਨਸੀਬੁਲ ਲਾਲ ਐਕਸ ਅਬੀਦਾ ਪਰਵੀਨ, ਓਕੇ, ਅਤੇ ਅਬੀਦਾ ਪਰਵੀਨ ਹੈ ਜਾਂ ਮਤਲਬ ਥੋੜ੍ਹਾ ਜਿਹਾ ਮਾਫ਼ ਕਰਿਓ, ਠੀਕ ਹੈ, ਆਪਣੀ ਅੰਗਰੇਜ਼ੀ ਥੋੜ੍ਹੀ ਔਖੀ ਆ ਕਿਉਂਕਿ ਅੰਗਰੇਜ਼ੀ 'ਚ ਦਾ ਅਤੇ ਡਾ ਦਾ ਪਤਾ ਨਹੀਂ ਲੱਗਦਾ, ਹੈ ਨਾ। ਅਤੇ ਆ ਜਾਓ ਸੁਣਦੇ ਹਾਂ, ਕਾਫ਼ੀ ਜ਼ਿਆਦਾ ਇਸ ਗਾਣੇ ਦੀ ਰਿਕੁਐਸਟ ਆਈ ਹੋਈ ਸੀਗੀ, ਅਤੇ ਆ ਜਾਓ ਮੈਂ ਕਿਹਾ ਸੁਣਦੇ ਕੀ ਚੀਜ਼ ਆ। ਕੋਕ ਸਟੂਡੀਓ ਦਾ ਮਤਲਬ ਲਾਈਵ ਹੋਏਗਾ ਅਤੇ ਸਿੰਗਰ ਤਾਂ ਘੈਂਟ ਹੋਣਗੇ, ਨਸੀਬੁਲ ਲਾਲ ਜੀ, ਹੈ ਨਾ। ਆ ਜਾਓ ਸੁਣਦੇ ਹਾਂ ਕੋਕ ਸਟੂਡੀਓ ਸੀਜ਼ਨ 14। ਓਕੇ, ਕੋਕ ਸਟੂਡੀਓ ਚ ਡੈਸ ਵੀ ਹੋਣ ਲੱਗ ਗਿਆ, ਨਾਈਸ। ਕਿਆ ਸੌਫਟ, ਤੁਸੀਂ ਪਿੱਛੇ ਦੇਖਿਆ ਜਦੋਂ ਉਹਨਾਂ ਨੇ ਇੱਕਦਮ ਚੱਕਿਆ ਦੇ ਨਾਲ ਇੱਕ ਹਵਾ ਦਾ ਕਾਇੰਡ ਆਫ ਝੋਕਾ ਟਾਈਪ ਜੀ ਫੀਲ ਆਈ ਹੈ। ਨਸੀਬੁਲ ਲਾਲ ਜੀ ਨਾ ਸੋਫਟ ਨਹੀਂ ਗਾਉਂਦੇ, ਪਰ ਉਹਨਾਂ ਨੇ ਨਾ ਸੋਫਟ ਗਾਇਆ ਨਾ ਉੱਚਾ ਗਾਇਆ, ਉਸ ਤੋਂ ਬਾਅਦ ਥੋੜ੍ਹੀ ਮੇਲ ਟਾਈਪ ਵੋਕਲਸ, ਥੋੜ੍ਹੀ ਹਾਰਡ ਵੋਕਲਸ ਇੱਕੋਦਮ, ਹੈ ਨਾ, ਲੋ ਬੇਸਿਕ, ਕਿਆ ਬਾਤ ਹੈ ਯਾਰ, ਮਿਡ ਵੋਕਲਸ। ਮਸਤ ਹੋ ਕੇ ਗਾਵਾਂ, ਦੁਨੀਆ ਰਾਜ਼ੀ ਕਰਕੇ ਕਮਲੇ, ਫਿਰ ਵੀ ਚੈਨ ਨਹੀਂ ਆਉਣਾ, ਸਾਰੀ ਖੁਸ਼ੀਆਂ ਮਿਲ ਜਾਵਣ ਤੇ ਪਿੱਛੇ ਕੀ ਰਹਿ ਜਾਣਾ, ਬਿਲਕੁਲ, ਸਾਰੀ ਖੁਸ਼ੀਆਂ ਮਿਲ ਜਾਵਣ ਤੇ ਪਿੱਛੇ ਕੀ ਰਹਿ ਜਾਣਾ, ਤੇਰੇ ਬਸ ਮੇ ਕੁਝ ਵੀ ਨਹੀਂ ਹੈ, ਦਿਲ ਨੂੰ ਇਹ ਸਮਝਾਵਾਂ। ਸਾਊਂਡ ਦੇਖੀ ਤੁਸੀਂ ਉਸ ਗਿਟਾਰ ਦੀ, ਕਿਆ ਰਿਚ ਸਾਊਂਡ ਸੀ ਯਾਰ, ਨਾਲੇ ਉਹ ਕਿੰਨੇ ਸੋਹਣੇ ਤਰੀਕੇ ਨਾਲ ਸੁਣਾਈ ਦਿੱਤੀ ਆ, ਉਹ ਕਿੰਨੇ ਸੋਹਣੇ ਤਰੀਕੇ ਨਾਲ ਮਿਕਸ ਕੀਤਾ ਗਿਆ ਹੈ। ਦੁਨੀਆ
ਤੁਸੀਂ ਲਿਰਿਕ ਸੁਣੋ ਯਾਰ, ਮਤਲਬ ਉਹਦੇ ਵਿੱਚ ਐਕਚੁਅਲ 'ਚ ਪੂਰੀ ਗੱਲ ਹੀ ਇਹ ਸਿਖਾਈ ਗਈ ਹੈ ਕਿ ਆਪਣੇ ਲਈ ਜੀ ਬੰਦੇ, ਆਪਣੇ ਲਈ ਜੀ ਗੱਲ ਕਿ ਤੂੰ ਆਪਣੇ ਆਪ ਨੂੰ ਖੁਸ਼ ਕਰ, ਜੇ ਤੂੰ ਖੁਸ਼ ਆ ਤਾਂ ਸਾਰੇ ਤੇਰੇ ਤੋਂ ਖੁਸ਼ ਹੋਣਗੇ। ਗੱਲ ਕੀ ਹੁੰਦੀ ਆ, ਅਸੀਂ ਨਾ ਮਤਲਬ ਸਾਰੇ ਅਸੀਂ ਇਸ ਚੱਕਰ 'ਚ ਫਸੇ ਹੋਏ ਹਾਂ, ਅਸੀਂ ਲੋਕਾਂ ਨੂੰ ਖੁਸ਼ ਕਰਨ 'ਚ ਲੱਗੇ ਹੋਏ ਹਾਂ। ਗੱਲ ਕੀ ਆ, ਦੁਨੀਆਂ ਨੂੰ ਖੁਸ਼ ਨਹੀਂ ਕਰਨਾ, ਜੇ ਤੁਸੀਂ ਉਸ ਚੀਜ਼ ਤੋਂ ਖੁਸ਼ ਹੋ ਜੋ ਤੁਸੀਂ ਕਰ ਰਹੇ ਹੋ ਤਾਂ ਉਹਨੂੰ ਕਰ ਦਿਓ ਯਾਰ, ਕੋਈ ਤਾਂ ਹੋਊਗਾ ਜਿਹੜਾ ਤੁਹਾਨੂੰ ਕਦੇ ਨਾ ਕਦੇ ਦਾ ਸਮਝੂਗਾ, ਹੈ ਨਾ। ਬਸ ਮੈਂ ਕੁਝ ਵੀ ਨਹੀਂ ਹੈ, ਦਿਲ ਨੂੰ ਮੈਂ ਸਮਝਾਵਾਂ। ਗਾਣੇ ਦੇ ਵਿੱਚ ਕਿਤੇ ਵੀ ਤੁਸੀਂ ਕੋਈ ਕਮੀ ਨਹੀਂ ਕੱਢ ਸਕਦੇ ਯਾਰ, ਵੀਡੀਓ, ਮਿਊਜ਼ਿਕ, ਵੋਕਲਸ, ਲਿਰਿਕਸ, ਹੈ ਨਾ। ਮਿਊਜ਼ਿਕ ਵਿੱਚ ਕਿਆ, ਮੈਂ ਕਿਹਾ 3600 ਇਕਵਿਪਮੈਂਟ ਲਾ ਰੱਖੇ ਉਹਨਾਂ ਨੇ, ਕਿਆ ਕਿਆ ਐਲੀਮੈਂਟ ਹੈ, ਜਿੰਨੇ ਵੀ ਐਲੀਮੈਂਟ ਹੈ ਹਰ ਐਲੀਮੈਂਟ ਸੁਣ ਰਿਹਾ। ਕਈ ਵਾਰ ਨਹੀਂ ਤਾਂ ਕਈ ਐਲੀਮੈਂਟ ਸੁਣਦੇ ਨੇ ਬੈਕਿੰਗ ਵਾਸਤੇ, ਇੱਥੇ ਕਹਿੰਦੇ ਬਹੁਤ ਘੱਟ ਸੁਣ ਰਹੇ ਹੁੰਦੇ, ਸਿਰਫ ਭਰਿਆ ਹੁੰਦਾ ਗਾਣੇ ਨੂੰ, ਬਟ ਨਹੀਂ ਹਰ ਚੀਜ਼ ਸੁਣ ਰਹੀ ਆ। ਜੇ ਮਤਲਬ ਇੰਨੀਆਂ ਸਾਰੀ ਵੋਕਲ, ਜਦੋਂ ਬੈਕਿੰਗ ਵੋਕਲ ਚੱਲ ਰਹੀਆਂ ਨੇ, ਉਹ ਸਾਈਡ 'ਤੇ ਚੱਲ ਰਹੀਆਂ ਨੇ, ਉਹਨਾਂ ਨੂੰ ਸਟੀਰੀਓਲਾਈਜ਼ ਕਰ ਦਿੱਤਾ ਗਿਆ, ਉਹ ਰਾਈਟ ਲੈਫਟ ਚੱਲ ਰਹੀਆਂ, ਉਹਨਾਂ ਦੇ ਵਿੱਚੋਂ ਜਦੋਂ ਉਹ ਕੀ ਨਾਮ ਇਹਨਾਂ ਦਾ ਅਬੀਦਾ ਜੀ ਗਾ ਰਹੇ ਨੇ, ਉਹਨਾਂ ਦੀ ਵੋਕਲ ਕਿੰਨੇ ਸੋਹਣੇ ਤਰੀਕੇ ਨਾਲ ਸੁਣ ਰਹੀ ਹੈ। ਉਹ ਵੋਕਲ ਆਪਣੀ ਜਗ੍ਹਾ 'ਤੇ ਸੈਂਟਰ 'ਚ ਸਟਿਲ ਖੜ੍ਹੀ ਹੈ, ਕੋਈ ਨਜਾਇਜ਼ ਰਿਵਰਬ ਨਹੀਂ ਹੈ, ਕੋਈ ਕੁਛ ਨਹੀਂ ਹੈ, ਪੂਰਾ ਮਤਲਬ ਕੀ ਇਸ 'ਚ ਲਾਈਵ ਹੁੰਦੀ ਹੈ ਯਾਰ ਪਰਫੋਰਮੈਂਸ। ਮੈਨੂੰ ਮਤਲਬ ਮੈਂ ਇਸ ਗੱਲ ਨੂੰ
नहीं मानता कि सच्ची ये लाइव होंगे सारा कुछ, मैनू नहीं लग रहा। जे तो यह लाइव है सच्ची तां यह बहुत ही वड्डा टैलेंट है धरती दे उत्ते। मतलब ये कोक स्टूडियो जो भी काम कर रहे थे, जिहड़े म्यूजिशियंस होंगे ने सारे होंगे, इन्ना तगड़ा बैलेंस बना के रखना, एक चीज़ भी इधर दी उधर नहीं होन देना। क्या ध्यान है, क्या फोकस है यार, लिरिक्स मतलब जो आता ना, तू झूम झूम एक्चुअल झूमन जी करता है यार उत्ते। नसीबो लाल जी तुसी क्या गाने हो यार, तुसी क्या गाने हो, मतलब थोड़ी वोकल किन्नी सॉफ्ट भी तुसी कर लेने तो किन्नी हार्ड भी तुसी कर लेने, क्योंकि असी हार्ड गाने भी थोड़े सुने हुए हैं, है ना। ते अबीदा जी ने तो क्या ही बात है, मतलब वो एक ना काइंड ऑफ लो मिड टाइप वोकल है ना जी, वो थोड़े लो मिड या थोड़े जे हाई मिड तक वो गाते हैं, है ना। वो जो हाई जा भी रहे ने सुनने वाले में, चाहे इन्ना हाई नहीं लगे पर वो खासे हाई चल के होंगे ने। मेरे को कोई खास शब्द ही नहीं, मैं क्या है तो मैं क्या रिव्यू देव, मैं जिहड़ी चीज़ अपने आप च कमाल है उस चीज़ का, मतलब तारीफ करो या कुछ भी करो वो निंदा ही होंगी है, जी अपने आप कमाल है। कुछ चीज़ें होंगे ना फैक्ट होंगे, ये फैक्ट है, ये चीज़ कैट है सिराए। तो प्लीज़ मैंने होर इधर के ट्रैक्स दस्यो, ठीक है, तो आप होर रिएक्शन करा सत श्रीकाल।